آدرکنی بحق محمد و آل محمد اللہم صلی علی محمد و آل محمد بڑا کریم اللہ تو کریم ہے چودہ دی کریمی دا وستی پاک سیدہ دے زخمی فاسد وستی جنت البقی دی اوجڑی قبر دا وستی مدینہ المنورہ دا وستی کربلا مولد دا وستی غیور امام دی اکشیاں دی رب دا وستی بانیان دا خرچ خرجات لنگر نیاز پھوڑی وچھائی مومنی تے مومنات دا صفحے عذاب تے ٹرایا زاکرین وزاں دا پڑیا میں حقیر دے مختصر دے الفاظ اپنی بارگاہ سے عبادتاں شمار فرما مڈلا عظیم تے بہت بڑا قبولیت والا دربارے آمین سارے آکھو جکی آمین تکبر دی علامت سے چودہ دن ساڈے کولو منگنا کچھ نہیں چاہتا جڑا بندہ گھر تو ٹریا اس نیت سے کہ میں اس کریم دے در تو بنا واں جہن دے در تے ہندو ہی آئے تائی خالی نہیں بنایا تو سنتے اساں مسلمان ہیں کلمہ مصطفیٰ دا پڑھدے ہاں میرا اللہ واسطے ہی اپنی کریمی دا بابل ہوائی شہزاد علی اصغر علیہ السلام دا واسطے ہی جڑے لوگ بے اولاد ان صاحب اولاد فرما بالخصوص ان چودہ دا واسطے ہی جن نے میرے ذمہ دعا لائیاں بڑے کریم اللہ ساریاں حیاتی علی فوتر جلدی عطا فرما ساریاں دعاواں دی قبولیت واسطے ذکر پاک دی قبولیت واسطے بلند صلوات اللہم میرے وطن والیو یاد رکھو قرآن پڑھنا سنت ہے سننا واجب ہے تے جے بندہ سندا ہی بے توجہ نال ہے وہ وقت ثواب نہیں لیندا وہ گناہگار ہو ویندے اللہ ایں نہیں درود آکھیا اللہ فرما رہے ان اللہ و ملائکاتو یصلون علی النبی یا ایھا الذین آمنوا صلوا علیہ وسلموا تسلیما مالک ایں نہیں آکھ رہا جو ادھے پڑھو تے ادھے نہ پڑھو اللہ پیادا ہے میں پڑھدا پیا میرے ملائکے ہی پڑھدے نیں ایمان والےو تو سائیں درود پڑھو صاحب علیہ السلام زمان دے سے تو اسلام تی وستے بلند صلوات اللہم صلی اللہ اس مقام ظاہرہ تے صدیق عالمین یعنی ذکر دی وارث سین دی امت تے اکھی بند کر کے صلوات اللہم اعوذ باللہ من الشیطان
احسان رب کریم دے مالک الملک دے حقیقی بادشاہ دے زین کریم تے عظیم اللہ نے ساڑے تے مہربانی کیتی ہے کہ سانے انسان بنائے یہ دو بندیاں دا عقیدہ ہے کہ کریم مہربانی کیتی ہے باقیاں دا کوئی نہیں سارے سبحان اللہ آنکھوں تو پتہ لگے ہر بندہ اس نعمت تے راضی ہے دوجی مہربانی کریم دی جائے انسان بناون دے بعد مسلمان بنائے تریجا احسان میرے وطن والے ایڈا وڈا ہے تسا سارے دا دے وہ سارے سڑے دے شکر ادا مردے تائیں کرو حق ادا نہیں ہوندا تریجا احسان کریم دا جائے سن پنج بارہ چودہ تھوڑی زندگی ہوئے جن حد چاہے پاک سیدہ راضی ہو من کوئی جبر نہیں لا اکرام فی الدین اللہ پہ دا دین جبر ہے ہی نہ تو میں دین دے ورسانی غلب پہ کردا جی کوئی بول بوے تو دی مرضی اور دی عاقبت ہے نہ ہی کوئی بولے معصوم فرما رہے ہیں بندہ مجلس سے حسین دے اندر آ کے ساہ ہی لیندا رہے ایک تسبیح دے برابر ثواب ہے تے جڑا بندہ ساہ دے نال ہاتھ نو چ حرکت دے وے زبان چ ہلاوے ود سجے موڈے نے لکھنا پوندے اللہ بندے کلی حسین نال جے ادے حسین نال پڑی زندگی ہوئے بند جدا ہاتھ مصطفیٰ دا صدقہ ملے زبان مصطفیٰ دا صدقہ دے وقت بندہ آوئی مصطفیٰ دے پتران دے ذکر ہے وہ بندہ ہاتھ بان کے بیٹھا روے کچھے کبر ہے چھوانج ہلو نہیں ہاتھ جینا ہاتھ ذکر ہے چھلتا ہے خدا دی قسم ہے کدھیں فالج نہیں بندا جینا زبان اتھے حل دیو دے گناہ معاف ہون دن آج تے اللہ تین ساہی دی تین چودہ دا صدقہ موقع ہی مل گئی عبادت دا کدھی سارا ڈی کوڑ مارے ہاں واتی دن گزر بجنا مگر خوش قسمتی ہے کہ صبح تو لیں کہ ہن تائیں تو رسول دے پتر دے ذکر اچ بیٹھے ہیں نام اعمال اللہ تیرا ثواب بھی لکھ دے تواڈی حیاتی ہوے ایک چھوٹا جہا میسج او دے بعد جڑا بانی حکم کیتے او دی تعمیل میرا دل ہئی جو 29 شہادت امام محمد تقی علیہ السلام دی بادشاہ دے چار جملے بڑا نہیں مگر بانیاں بڑی حسرت نال اکھے دا کر صاحب سانی دا وین سنا ادھے بعد ایک چھوٹا جہا میسج پہ پڑھنا بندے آ دن جو ذاکر قرآن پڑھے تھے بندے بول دے نہیں میرا دل چاہتا میں دو ایتاں چھ پڑھا ہو سکتا ہے کہیں قرآن سننا لے بیٹھے ہوں تھوڑی زندگی ہوگی اپنے بندے تو چنگی گل سن لینی کیونکہ مولا علی علیہ السلام فرما رہے ہیں چنگی گل کوئی ہندو ہی چھ کرے ہو دے منہ چوئی کھینچ لیو جڑا دین دی گل کھلا کر دو چنگی لگے تو مت بولنا چاہیے نا کروڑ احسان کریم دے جیسان علی سا امام عطا فرمائے استاد محترم میں شکریہ ادا کر دیں میں شکریہ ادا کیتا ہے تسا ہی کیتا کرو کیوں چاچا باتیں خانے او شکریہ جائیں دے بارے اللہ آکھے میں ضرور معاشرہ لے نہیں کچھ سا جنہ بندیا یہ خوم والی بات سنے غدیر دا میدان اللہ دے نبی اللہ فرما رہے اس نبی جن قدیاں دائیں تو آئے یا سین مزمبل میرے سونے اس نبی اللہ آکھ رہے یا ایو الرسول بلگ ما انزل الیک من ربک میرا رسول جنا میری طرف نازل حکم ہو رہی اتھا اعلان کر آج موقع ہی میرے وطن آلیو او نعمت ہے جن دی وضاحت اللہ دا نبی نہ کرے تے اللہ نہ آکھنا پوندا ہے رسول میری رسالت دا کھوج نہ کیتا بڑی زندگی ہوے اللہ قرآن دے اندر فرما رہے ثم لتسألن یومئذ عن النعیم جنہیں قرآن سن سکتے ہو جنہیں پتہ ہی نہیں ہو وقت پہ شک سے نہ ہلے جنہیں پتہ لگتا پہ ہو زبان ہی ہلے جہاں نو حرکت دے وے اللہ پیادا ہے میرا بندہ ایک دیارہ ایسا ہو سی میں تیرے کلو دیتیوں یا نعمتہ دے بارے سوال کر سا جنہیں بول سکتے ہو دیتیوں یا نعمتہ دے بارے سوال کر سا مجلس دمانہ یہ نہیں جو زیادہ سنا لالوی ہے مجلس حسین دمانہ درس حسین کچھ نہ کچھ پلے پہ کے جاوے تو میں حکیم ہوں جڑا سائیں آتا کی تے دوڑے تے پہنچا رہے ہیں اللہ آکھ رہے اے میرا بندہ ایک دیاڑائی ہو جا اسی تیرے کلو اپنی دیتیوں یا نعمتہ دے بارے سوال کر ساں میرے وطن علیہ انصاف نہ اللہ سو اللہ جڑی ہیں نعمتہ دیتیوں کیا بندہ گن سکتے نہیں گنی دیا ساڑھی زبان نہیں اللہ آگے آپ فرما رہے ان تو ادو نعمت اللہ اللہ پیدا میرا بندہ کدھی تیرا دل بڑھ پوے میں رحمان دیا نعمتہ گنا بلے ہر بندہ اے میرا بندہ کدھی دل بڑھ مندی رحمان دے انعام گینا مالک پیا دے میرا بندہ اللہ دیا نعمتہ گن دے تیرا عقل موک سکتے میرے انعام نہیں موک سکتے تواری زندگی ہو جنہا حد چاہ دے اچھا اللہ آپ پیا دے میں پوچھنا ہی ہے وقت پیا دے کہ
ਉਹ ਨਿਮਤਾਂ ਗਿਣੀਆਂ ਨਹੀਂ ਜਿਹੜੀਆਂ ਮੈਂ ਅਤਾ ਕੀਤੀਆਂ। ਛੇਵੇਂ ਬਾਦਸ਼ਾਹ ਦਾ ਸਾਹਬੀ ਹੈ ਮੁਫਜ਼ਲ, ਮੌਲਾ ਦੇ ਕਦਮਾਂ 'ਤੇ ਸਰ ਰੱਖਿਆ ਦੇ ਸਰਦਾਰ, ਨਹੀਂ ਪਤਾ ਲੱਗਾ ਅੱਲਾ ਦੀ ਗੱਲ ਦਾ। ਅੱਲਾ ਪਿਆ ਦੇ ਮੈਂ ਪੁੱਛਣਾ ਹੀ ਜ਼ਰੂਰ ਹੈ, ਅਗਲੀ ਗੱਲ ਹੀ ਕਰਦਾ ਪਿਆ, ਬਾਤੇ ਖਾਂ ਤਵੱਜਾ ਕਰ ਪਵੇ, ਅਗਲੀ ਗੱਲ ਹੀ ਕਰਦਾ ਪਿਆ, ਪੁੱਛਣਾ ਹੀ ਜ਼ਰੂਰ ਹੈ। ਅਤੇ ਨਿਮਤਾਂ ਗਿਣੀ ਵੀ ਨਹੀਂ ਸਕਦੀਆਂ, ਹੁਣ ਇਨਸਾਫ ਨਾਲ ਦੱਸੋ, ਜਿਹੜੀ ਸਾਹਿਬ ਬੰਦਾ ਗਿਣ ਹੀ ਨਹੀਂ ਸਕਦਾ ਉਹਦਾ ਹਿਸਾਬ ਕਿਵੇਂ ਦੇ ਸੀ, ਨਹੀਂ ਨਾ ਹੁੰਦਾ ਹਿਸਾਬ। ਛੇਵੇਂ ਇਮਾਮ ਦਾ ਸਾਬੀ ਕਦਮਾਂ 'ਤੇ ਹੱਥ ਲਾ ਕੇ ਕਹਿੰਦਾ ਸਰਦਾਰ ਵਜ਼ਾਤ ਕਰੋ, ਅੱਲਾ ਢੇਰ ਸਾਰੀਆਂ ਨਿਮਤਾਂ ਦਿੱਤੀਆਂ ਨੇ, ਇਹ ਪਾਣੀ ਅੱਲਾ ਦੀ ਨਿਮਤ ਹੈ, ਖਾਣਾ ਅੱਲਾ ਦੀ ਨਿਮਤ ਹੈ, ਕਿਆ ਅੱਲਾ ਪੁੱਛਣਾ ਹੈ ਕਿਤਨੀਆਂ ਰੋਟੀਆਂ ਖਾਧੀਆਂ ਨੇ, ਹੁਣ ਸਰ ਜਵੇ ਹੈ ਅੱਲਾ ਪੁੱਛਣਾ ਹੈ। ਸਾਦਕ ਆਲੇ ਮੁਹੰਮਦ ਫਰਮਾ ਰਹੇ ਨਹੀਂ ਮੁਫਜ਼ਲ ਦੇ ਅੱਲਾ ਦੀ ਮਰਜ਼ੀ ਦੇ ਮੁਤਾਬਕ ਖਾਧੀ ਬਾਤ ਨਹੀਂ ਪੁੱਛਦਾ, ਪਰ ਜਿੰਦੀ ਹੋਵੇ ਪਾਣੀ ਅਤੇ ਅੱਲਾ ਔਰ ਆਲੇ ਮੁਹੰਮਦ ਦੇ ਫਰਮਾਨ ਦੇ ਮੁਤਾਬਕ ਪੀਤੇ ਤੇ ਵੱਧ ਨਹੀਂ ਪੁੱਛਦਾ। ਮੌਲਾ ਤੇ ਵੱਧ ਉਹ ਨਿਮਤ ਕਿਹੜੀ ਹੈ ਜਿਹਦਾ ਅੱਲਾ ਆਖੇ ਮੈਂ ਜ਼ਰੂਰ ਹਿਸਾਬ ਲੈਸਾਂ ਪੁੱਛਾਂ। ਮੌਲਾ ਫਰਮਾ ਰਹੇ ਮੁਫਜ਼ਲ ਉਹ ਨਿਮਤ ਹੈ ਜਿਹੜੀ ਕਦੀ ਜ਼ਹਿਮਤ ਨਹੀਂ ਬਣੀ, ਪਰ ਜਿਹਨਾਂ ਸਮਝ ਆਈ ਉਹ ਬੋਲਿਆ ਜ਼ਰੂਰ, ਜਿਹੜੀ ਕਦੀ ਜ਼ਹਿਮਤ ਨਹੀਂ ਬਣੀ। ਅੱਛਾ ਮੁਫਜ਼ਲ ਹੁਣ ਵਜ਼ਾਹਤ ਪੁੱਛੀਏ, ਮੌਲਾ ਛਾਂ ਨਿਮਤ ਹੈ, ਇਮਾਮ ਫਰਮਾਇਆ ਛਾਂ ਗਰਮੀਆਂ ਦੀ ਨਿਮਤ ਹੈ, ਸਰਦੀਆਂ ਜ਼ਹਿਮਤ ਬਣਵਾਉਂਦੀ ਹੈ, ਅਤੇ ਮੈਂ ਆਖਿਆ ਅੱਲਾ ਉਹ ਨਿਮਤ ਪੁੱਛਣੀ ਹੈ ਜਿਹੜੀ ਕਦੀ ਜ਼ਹਿਮਤ ਨਹੀਂ ਬਣੀ। ਅਲ ਮੁਖਤਸਰ ਸਾਰੀ ਲਿਸਟ ਮੁਕੰਮਲ ਹੈ ਮੁਫਜ਼ਲ ਦੀ, ਮਗਰ ਮੈਂ ਪੜ੍ਹਨਾ ਨਹੀਂ ਚਾਹੁੰਦਾ। ਅਲ ਮੁਖਤਸਰ ਮੁਫਜ਼ਲ ਆਖਿਆ ਮੌਲਾ ਵਾ ਸਮਝ ਨਹੀਂ ਲੱਗਦੀ ਪਈ ਅੱਲਾ ਨਿਮਤ ਕਿਹੜੀ ਆਖੀਏ ਕੁਰਾਨ ਦੇ ਅੰਦਰ, ਬਾ ਮੈਂ ਪੁੱਛਣੀ ਹੈ। ਇਮਾਮ ਫਰਮਾ ਰਹੇ ਮੁਫਜ਼ਲ ਦੀ ਅਜਾ ਨੋ ਸਮਝ ਆਈ, ਉਸ ਨਿਮਤ ਦਾ ਨਾਂ ਹੀ 14 ਦੀ ਵਿਲਾ ਫੜ ਜਾਂਦੀ ਹੈ, ਉਹ ਜਿਹੜਾ ਬੋਲ ਸਕਦੇ ਹੋ ਉਹ ਨਿਮਤ 14 ਦੀ ਵਿਲਾ ਹੈ, ਮੇਰੇ ਡਾਡੇ ਅਮੀਰ ਅਲ ਮੁਹਮਿਨੀਨ ਦੀ ਵਿਲਾਇਤ ਹੈ ਜਿਹੜੀ ਅੱਲਾ ਮਾਸ਼ਰਾ ਲੜੀ ਪੁੱਛਣੀ ਹੈ। ਤੁਹਾਡੀ ਹਯਾਤੀ ਹੋਵੇ ਲੋਕ ਕੁਰਬਾਨੀਆਂ ਜ਼ਬਾ ਕਰਦੇ ਰਹੇ, ਮੁਸਲਿਮ ਦੀ ਜੋੜੀ ਕੂਫੇ ਜ਼ਬਾ ਹੁੰਦੀ ਰਹੇ, ਅੱਲਾਹ ਅਕਬਰ ਹਕਮੈਨ ਦਾ ਹੁਕਮ ਹੈ ਭਾਈ ਜੀ। ਮੈਂ ਮੈਨੂੰ ਹਸਰਤ ਨਾਲ ਆਖਿਆ ਇਤਨਾ ਟਾਈਮ ਨਹੀਂ, ਨਾ ਮੈਂ ਪੜ੍ਹ ਸਕਦਾ, ਤੁਸੀਂ ਥੱਕੇ ਬੈਠੇ ਹੋ ਸੋ, ਮਗਰ ਮੇਰੇ ਵਚਨ ਵਾਲੇ ਕੋਸ਼ਿਸ਼ ਕਰੇ, ਹੋ ਸਕਦੇ ਕਹਿੰਦੇ ਪਾਸੇ ਨਾਲ ਸਜਾਦ ਰਥ ਬੈਠੋ, ਰਥ ਰੋ ਕੇ ਹਿੱਕਾ ਗੱਲ ਚ ਕਰੇ, ਤੂੰ ਹੀ ਕਲਮਾ ਨਾਨੇ ਦਾ ਫੜ ਲਏ ਤੇ ਸਾਡੇ ਨਾਨੇ ਦੇ ਉਮਚੀਆਂ ਕੁਝ ਜਾਨਵਰ ਜ਼ਬ ਕਰਦੇ ਰਹੇ, ਕੁਝ ਸਨ ਸਾਦਾਤ ਨੂੰ ਜ਼ਬ ਕਰਦੇ ਰਹੇ, ਰੋਣਾ ਕਰਮ ਤੇ ਦੱਸੋ ਸਾਇਨ ਦੇ ਅੰਦਰ ਕਬਰ ਦਾ ਸਮਾਂ ਨਹੀਂ, ਵੇਖ ਕਿਤਨੇ ਤੇਰੇ ਮੋਢੇ ਨਾਲ ਹਾਂ ਤੇ ਅੱਜ ਕੋਈ ਨਹੀਂ ਕਬਰਾਂ ਚ ਮਨ ਸੋਚੇ, ਜਿਤਨੇ ਦੇਰ ਜ਼ਿੰਦਾ ਹੈ ਉਤਨੀ ਦੇਰ ਨਸੀਬ ਚਾਹੀ ਜ਼ਿਕਰ ਨਾ ਸੋਚਿਆ ਕਰ, ਖੁਦਾ ਦੀ ਕਸਮ ਮੈਂ ਜਿਹੜਾ ਸੋਚਦਾ ਰਹੀ ਉਹ ਸ਼ੈਤਾਨ ਬਣਦਾ ਰਹੀ, ਤੇ ਜਿਹੜੇ ਮਨ ਕੇ ਆਲੇ ਮੁਹੰਮਦ ਨੂੰ ਜ਼ਿਹਨ ਚ ਰੱਖਦੇ ਰਹਿਣ ਉਹ ਸੁਲੇਮਾਨ ਬਣਦੇ ਰਹਿਣ, ਕਦੀ ਸੋਚਿਆ ਤਾਂ ਕਰ ਏਡੇ ਦਰਜੇ ਮਿਲਣੇ ਕਿਉਂ ਨੇ ਇਹਨਾਂ ਕਰੀਮਾਂ ਦੇ ਨੌਕਰਾਂ। ਕੂਫਾ ਦੀ 42,000 ਦੀ ਆਬਾਦੀ ਹੈ, ਇਹ ਕੁਰਬਾਨੀ ਆਉਂਦੀ ਪਈ ਨਾ ਹਰ ਕੋਈ ਜਾਨਵਰ ਪਿਆ ਲੈਂਦਾ ਜੋ ਮੈਂ ਕੁਰਬਾਨੀ ਤੇ ਸਭ ਅਗਰ ਸਾਂ। ਮਾਤਮੀ ਹੋਈ ਇਨਸਾਫ ਨਾਲ ਦੱਸੋ, ਮੁਸਲਮਾਨਾਂ ਕੁਰਬਾਨੀਆਂ ਦਿੱਤੀਆਂ, ਰੁਕਈਆ ਸਹਿਣ ਦੀ ਜੋੜੀ ਦਰਿਆ ਦੀ ਮਨ ਤਜ਼ਬ ਹੋ ਗਈ, ਹਰ ਕੋਈ ਰਵਾਈ ਮੇਰਾ ਅੱਲਾ ਇਹ ਸਹਿਣ ਦੇ ਪੁੱਤਰਾਂ ਦਾ ਵਾਸਤਾ ਹੀ, ਜਿੰਨਾ ਮੇਰੇ ਦੇ ਮੈਂ ਔਲਾਦ ਵਾਸਤੇ ਦੁਆਵਾਂ ਲਾਈਆਂ ਹਯਾਤੀ ਵਾਲੇ ਪੁੱਤਰਾਂ ਦਾ, ਮੈਂ ਫਕਤ ਦੁਆ ਵਾਸਤੇ ਹਾਜ਼ਰ ਹੋਣਾ, ਕਦੀ ਨਹੀਂ ਖੁਦਾ ਦੀ ਕਸਮ ਦੇ ਨੇ ਸੋਚਿਆ ਜੇ ਕੋਈ ਰੋਂਦਾ ਪਿਆ ਜਾਂ ਨਹੀਂ ਪਿਆ ਰੋਂਦਾ। ਉਸ ਦਾ ਦਿਨ ਪੁੱਤਰ ਰੋਵਣਾ ਕਹਿ ਆਪਣੀ ਕਬਰ ਵਾਸਤੇ, ਨਾ ਕੋਈ ਜ਼ੈਨਬ ਤੇ ਇਹਸਾਨ ਹੈ ਨਾ ਕੋਈ ਜ਼ਾਕਰ ਤੇ ਇਹਸਾਨ ਹੈ। ਕੂਫਾ ਦੀ 42,000 ਆਬਾਦੀ ਦੇ ਬੱਚੇ ਨਵੇਂ ਕੱਪੜੇ ਪਾ ਕੇ ਨਵੇਂ ਲਿਬਾਸ ਪਾ ਕੇ, ਯਾਰ ਈਦ ਨੇੜੇ ਆਵੇ ਨਾ ਛੋਟੇ ਛੋਟੇ ਬੱਚੇ ਮੰਗਦੇ ਨੇ, ਬਾਬਾ ਮੈਨੂੰ 50-100 ਚਾਹੀਦੇ ਸੋਹਣੇ ਕੱਪੜੇ ਦਿਓ। ਇੰਨੀ ਯਾਰ ਨਾ ਕੂਫਾ ਦੀ ਆਬਾਦੀ ਦੇ 42,000 ਆਬਾਦੀ ਆਈ, ਬੱਚੇ ਸੋਹਣੇ ਕੱਪੜੇ ਪਾ ਕੇ ਨਾ ਆਪਣੀਆਂ ਆਪਣੀਆਂ ਮਾਵਾਂ ਦੇ ਸਾਹਮਣੇ ਆ ਬੈਠੇ, ਮਾਵਾਂ ਤੋਂ ਈਦੀ ਮੰਗਦੇ ਰਹੇ ਕੂਫਾ ਦੇ ਬੱਚੇ, ਯਾਨੀ ਕਿ ਇੰਚ ਆਖਾਂ ਰੈਯਤ ਦੇ ਬੱਚੇ ਸੋਹਣੇ ਕੱਪੜੇ ਪਾ ਕੇ ਆਪਣੀਆਂ ਆਪਣੀਆਂ ਮਾਵਾਂ ਤੋਂ ਦਹਾਂ ਦੀ ਦੀਵਾਰ ਈਦੀ ਮੰਗਦੇ ਰਹੇ, ਰੁਕਈ ਹਸੈਨ ਦੀ ਜੋੜੀ ਦਰਿਆ ਦੀ ਮਨ ਤੇ ਕਾਤਲ ਤੂੰ ਜ਼ਿੰਦਗੀ ਮੰਗਦੀ ਰਹੀ। ਅੱਲਾਹ ਅਕਬਰ ਜਿੰਨਾ ਹਾਏ ਕੀਤੀ ਤੁਹਾਡਾ ਭਲਾ ਹੋਵੇ, ਇੱਕ ਮੈਣ ਕਰੇ ਸਾਂ ਦੁਆ ਪਿਆ ਦੇਣਾ, ਰੁਕਈ ਹਸੈਨ ਦੀ ਜੋੜੀ ਦਰਿਆ ਦੀ ਮਨ ਤੇ ਕਾਤਲ ਤੂੰ ਜ਼ਿੰਦਗੀ ਮੰਗਦੀ ਰਹੀ। ਬਿਲਕੁਲ ਨਜ਼ਦੀਕ ਤੋਂ ਸ਼ੁਰੂ ਪਿਆ ਕਰਦਾ, ਅੱਲਾ ਕੁਰਾਨ ਚੋਂ ਪਿਆ ਦਾ ਯਤੀਮ ਜਿਹੜਾ ਹੋ ਵੰਜੇ ਨਾ ਉਹਦੇ ਸਰ 'ਤੇ ਹੱਥ ਰੱਖ, ਜਿਤਨੇ ਵਾਲ ਤੇਰੇ ਸਰ ਦੇ ਥੱਲੇ ਆਵੇ ਸਬੂਤ ਨੇ ਗੁਨਾਹ ਮਾਫ। ਮਾਤਮੀ ਉਹ ਇਸ਼ਾਰਾ ਕਰਦਾ ਪਿਆ, ਕੂਫਾ ਲਿਆ ਇੰਜ ਸਰ 'ਤੇ ਹੱਥ ਰੱਖੇ, ਜਿੱਥੋਂ ਇਸ ਹੱਥ ਰੱਖਿਆ ਇਹਨਾਂ ਸਹਿਣ ਦੀ ਜੋੜੀ ਨਾਲ ਚਵੀਂਦੀ ਆਈ। ਅੱਲਾਹ ਅਕਬਰ, ਭਲਾ ਹੋਵੀ ਜੇ ਸਹਾਇ ਕੀਤੀ ਹੈ
ਸਲਾ ਨਬੀ ਤੇ ਅਲੀ ਦੀਆਂ ਦੀਆਂ ਰਾਜ਼ੀਆਂ ਨੇ ਮੈਂ ਦੁਆ ਦੇ ਸਕਦਾ ਮਾਲਕ ਜਿਤਨੇ ਨੇਕ ਦਿਲੇ ਹਜਾਤ ਲੈ ਕੇ ਬੈਠਣ ਜਲਦੀ ਪੂਰੇ ਫਰਮਾ ਰੁਕਈ ਹਸਨ ਦੀ ਜੋੜੀ ਸਵੇਂਦੀ ਹੈ ਸਾਰੀ ਰਾਤ ਯਤੀਮ ਸਮਝ ਕੇ ਪਿਆਰ ਕਰਦਾ ਰਹੇ ਕਿਵੇਂ ਪਿਆਰ ਕਰਦਾ ਰਹੇ ਇੰਝ ਪਿਆਰ ਕਰਦਾ ਰਹੇ ਜੇ ਛੋਟੀ ਛੋਟੀ ਜੋੜੀ ਸਹਿਣ ਦੀ ਹੱਥ ਬਣ ਕੇ ਆਦੇ ਹਰਾਮੀ ਇੱਥੇ ਨਮਾਰ ਇੱਥੋਂ ਮਾਂ ਚੁੰਮਦੀ ਆਈ ਅੱਲਾਹ ਅਕਬਰ ਤੇਰੀ ਜ਼ਿੰਦਗੀ ਹੋਵੇ ਅੱਲਾਹ ਅਕਬਰ ਇੱਥੇ ਨਮਾਰ ਇੱਥੋਂ ਸਨ ਮਾਂ ਚੁੰਮਦੀ ਆਈ ਸੁਭਾ ਦੇ ਵੇਲੇ ਨਾ ਵੱਡਾ ਚੁੱਪ ਰਿਹਾ ਨਿੱਕੇ ਦਾ ਹੌਸਲਾ ਮੁੱਕ ਗਿਆ ਇਰਾਦਰ ਵੇਖ ਕੇ ਆਦਾ ਵੀਰ ਪਤਾ ਮੈਨੀ ਇਸ ਛੱਡਣਾ ਕੋਈ ਨਹੀਂ ਮਗਰ ਤੂੰ ਆਖੇ ਹਰ ਕੋਈ ਅੱਜ ਖੁਸ਼ ਹੈ ਭੈਣਾਂ ਪਿਆ ਮਿਲਦੇ ਮੈਂ ਇਹਦੇ ਨਾਲ ਦੋ ਚਾਰ ਗੱਲਾਂ ਨਾ ਕਰਾਂ ਹੋ ਸਕਦਾ ਛੋੜਦਾ ਹੋਵੇ ਸੀਨਾ ਦੇ ਘਰ ਵੇ ਹੁਜਤ ਤਮਾਮ ਕਰ ਛੋੜਦਾ ਨਹੀਂ ਮਾਤਮੀ ਉਹ ਨਿੱਕਾ ਨਿੱਕੇ ਨਿੱਕੇ ਹੱਥ ਬੰਨ ਕੇ ਆਦੇ ਹਰਾਮੀ ਤੈਨੂੰ ਯਾਦ ਹੈ ਨਾ ਤੂੰ ਸਾਡੇ ਮਾਮੇ ਦੇ ਘੋੜੇ ਦਾ ਨਾਮ ਕਰਾਏ ਹਾਂ ਯਾਦ ਹੈ ਤੇਰੀ ਸ਼ਾਦੀ ਸਾਡੇ ਮਾਮੇ ਕਰਾਈ ਆਈ ਹਾਂ ਯਾਦ ਹੈ ਇੱਕ ਦਿਹਾੜੇ ਤੇਰਾ ਸਾਡਾ ਮਾਮਾ ਤੇਰੇ ਘਰ ਆਇਆ ਵਸਦੇ ਵੇਲੇ ਹਾਂ ਯਾਦ ਹੈ ਤੈ ਸਾਡੇ ਮਾਮੇ ਦਾ ਘੋੜਾ ਇਸੇ ਸਤੂ ਨਾਲ ਬੰਦਾ ਜਿਹਦੇ ਨਾਲ ਸਨ ਕਹੇਗੀ ਤੇ ਅੱਲਾਹ ਅਕਬਰ ਰੋ ਰੋ ਕੇ ਆਦੇ ਹਾਂ ਯਾਦ ਹੈ ਹਾਂ ਯਾਦ ਹੈ ਸੈਦ ਰੋ ਕੇ ਆਦਾ ਜੇ ਇਹ ਗੱਲਾਂ ਯਾਦ ਹੈ ਨਹੀਂ ਮਾਮੇ ਤੈਨੂੰ ਕੋਈ ਗੱਲ ਨਹੀਂ ਆਖੀ ਆਈ ਕਿਹੜੀ ਗੱਲ ਆਖੀਆਂ ਇਸ ਮਾਮੇ ਤੈਨ ਆਖੇ ਨਹੀਂ ਰੋ ਕੇ ਹਾਰਸ ਯਾਦ ਰੱਖੇ ਥਮਿਆਂ ਨਾਲ ਹੈਵਾਨ ਬਣੀ ਦੇ ਇਨਸਾਨ ਨਹੀਂ ਬਣੀ ਅੱਲਾਹ ਅਕਬਰ ਆਰਾਮਜ਼ਾਦਾ ਛੋੜ ਦੇ ਅਸਾਂ ਉਸੇ ਅਬਾਸ ਦੇ ਬਣੇ ਜੇ ਆਏ ਮੇਰੇ ਬੱਚਾ ਨਾਲ ਉਹ ਨਿਸ ਛੋੜਿਆ ਦਰਿਆ ਦੀ ਮਨ ਚ ਲੈ ਆਦੇ ਆਦਾ ਚੋਲੇ ਲਹਾਓ ਸਾਰਾ ਮਜ਼ਮੂਨ ਛੋੜ ਦਿੱਤੇ ਇੱਦਾਂ ਇਹ ਮੰਜ਼ਰ ਹੈ ਹਰਾਮੀ ਚੋਲੇ ਪਿਆ ਲਹਿੰਦੇ ਉਹਦਾ ਸੁਬਾ ਸੁਬਾ ਨਾ ਜਨਾਬੇ ਅਮੀਰ ਮੁਸਲਿਮ ਦੀਆਂ ਧੀਆਂ ਜਦਾਂ ਇਹ ਵੇਖੇ ਨਾ ਲੋਕਾਂ ਨੂੰ ਖੁਸ਼ ਹੁੰਦਾ ਪਾਕ ਬੀਬੀਆਂ ਉੱਥੇ ਆਈਆਂ ਜਿੱਥਾਂ ਅਲੀ ਅਕਬਰ ਦਾ ਬਾਬਾ ਬੈਠਾ ਰਹਿੰਦਾ ਜੀ ਪਾਕ ਬੀਬੀਆਂ ਤੇ ਨਿਗਾਹ ਪਈ ਹੈ ਹੁਸੈਨ ਕਰੀਮ ਦੀ ਜਲਦੀ ਦੇ ਨਾਲ ਮੱਟੀ ਛੋੜੀ ਨੇ ਜਿਵੇਂ ਯਤੀਮਾਂ ਨਹੀਂ ਪਿਆਰ ਕਰੀਦਾ ਝੋਲੀ ਦੇ ਵਿੱਚ ਬਿਠਾਇਆ ਨੇ ਸਰ ਚੁੰਮਦੇ ਬੈਠੇ ਨੇ ਜਾਂ ਉੱਥੋਂ ਖੈਮਾ ਤੋਂ ਸਕੀਨਾ ਨਿਕਲੀ ਹੈ ਮੇਰੇ ਬੱਚਾ ਨਾਲ ਉਹ ਸਕੀਨਾ ਤੇ ਨਾ ਯਤੀਮ ਸੀ ਅਜ਼ਾਦੀਆਂ ਦੀ ਨਿਗਾਹ ਪਈ ਹੈ ਜਲਦੀ ਦੇ ਨਾਲ ਝੋਲੀ ਛੋੜੀ ਨੇ ਉੱਥੇ ਵੱਜ ਖੜੀਆਂ ਨੇ ਪਾਕ ਸੈਨ ਸਕੀਨਾ ਦੀ ਆਵਾਜ਼ ਆਉਂਦੀ ਹੈ ਮੈਂ ਆਖਿਆ ਤਾਂ ਕੁਝ ਨਹੀਂ ਬੈਠਿਆ ਰਹੋ ਰੰਜ ਰੋ ਕੇ ਆਦੀਆਂ ਤੂੰ ਹੈ ਝੋਲੀ ਦੇ ਮਾਲਕ ਅਸਾਂ ਹਾਂ ਯਤੀਮ ਹੋ ਸਕਦਾ ਯਤੀਮ ਸਮਝ ਕੇ ਜਿਹਨਾਂ ਚਲੇ ਨੇ ਪਾਕ ਬੀਬੀ ਦੀ ਆਵਾਜ਼ ਆਉਂਦੀ ਨਹੀਂ ਕੁਛ ਨਾ ਆਦੀ ਬੈਠੀਆਂ ਰਹੋ ਇੱਕ ਦੁਆ ਚ ਮੰਗੋ ਲੈ ਯਤੀਮਾਂ ਦੀ ਸੁਣ ਲੈ ਕਿਹੜੀ ਦੁਆ ਮੰਗੇਂਦੀ ਹੋ ਹੌਲੇ ਹੌਲੇ ਆਵਾਜ਼ ਸਕੀਨਾ ਦੀ ਆਉਂਦੀ ਪਈ ਹੈ ਦੁਆ ਮੰਗੋ ਸ਼ਾਲਾ ਜਿਵੇਂ ਤੁਸਾਂ ਪਰਦੇਸ ਯਤੀਮ ਹੋਇਓ ਇੰਝ ਮੈਂ ਨਾ ਹੋ ਮੇਰੇ ਵਚਨ ਆ ਲਿਆ ਉਸਨੇ ਤਕਦੀਰ ਦੀ ਆਵਾਜ਼ ਪਈ ਆਉਂਦੀ ਹੈ ਸਕੀਨਾ ਇੰਨਾ ਮਰੀਂਦਾ ਕੋਈ ਨਹੀਂ ਦਿੱਤਾ ਤੈਂ ਚੰਦ ਕਦਮਾਂ ਤੇ ਖੜ ਕੇ ਆਖਣਾ ਨਾ ਮਾਰੋ ਮੇਰਾ ਤਸਾ ਬਾਬੇ ਅਲਮਾਨ ਤੇਰੀ ਜ਼ਿੰਦਗੀ ਹੋਵੇ ਮਾਰਫਤ ਦੇ ਹੰਝੋਂ ਆ ਗਏ ਲਾਹੌਰ ਦੀ ਮਲਕ ਸੈਣ ਕਬੂਲ ਫਰਮਾਵੇ ਚੰਦ ਕਦਮ ਪਿੱਛੇ ਜਾਏ ਨੇ ਮਜ਼ਲੂਮ ਦੀ ਆਵਾਜ਼ ਆਈ ਮੇਰਾ ਲਾਲ ਕਿਵੇਂ ਆਈ ਉਹ ਬੀਬੀਆਂ ਆਦੀਆਂ ਮਾਮਾ ਦੋਵੇਂ ਯਤੀਮ ਈ ਦਰੇ ਬਿਉਮਰ ਦਈ ਗੁਮਾਰਕ ਦੇ ਹੋਣਾ ਸੈਦਾਂ ਦੇ ਮੰਗੋ ਮੇਰਾ ਲਾਲ ਯਮਨ ਦੇ ਦੁਰ ਮੰਗਾ ਦੇਵਾਂ ਯਮਨੀ ਚਾਦਰਾਂ ਮੰਗਾ ਦੇਵਾਂ ਮੇਰੇ ਵਚਨ ਆ ਲਿਓ ਯਮਨੀ ਦੁਰਾਂ ਦਾ ਨਾਮ ਆਇਆ ਯਤੀਮ ਸੀ ਅਜ਼ਾਦੀਆਂ ਬਾਂਦੀਆਂ ਬਾਂਦੀਆਂ ਜ਼ਮੀਨ ਤੇ ਵਹਿ ਗਈ ਹੈ ਰੋ ਰੋ ਕੇ ਆਉਂਦੀਆਂ ਸਨ ਯਮਨੀ ਦੁਰਾਂ ਦੀ ਲੋੜ ਨਹੀਂ ਤੇ ਮਾਮਾ ਅਸਲੀ ਦੁਰਾਂ ਮੰਗਵਾ ਸਾਥੇ ਤਰਾਸ ਜਾ ਕਰ ਅੱਜ ਈਦ ਨੇ ਕੋਈ ਵੀਰਾਂ ਦੀ ਖਬਰ ਅੱਲਾਮਾਨ ਤੇਰੀ ਜ਼ਿੰਦਗੀ ਹੋਵੇ ਬੱਚਾ ਲਾਲਾ ਰੋਲ ਦੀ ਚਾਚਾ ਜ਼ਿੰਦਗੀ ਹੋਵੀ ਲਖਮਾਰ ਫੜਦਨਾ ਜਦਾਂ ਮਾਮੇ ਆਖਿਆ ਨੇ ਯਮਨੀ ਦੁਰ ਮੰਗਾ ਦੇਣਾ ਹਰ ਕਹਿੰਦੀਆਂ ਧੀਆਂ ਸੋਹਣੇ ਦੁਰ ਪਈਆਂ ਪੈਂਦੀਆਂ ਨੇ ਮੇਰੀਆਂ ਧੀਆਂ ਤੁਸੀਂ ਪਾਵੋ ਤੁਹਾਡਾ ਬਾਬਾ ਕੋਈ ਨਹੀਂ ਹੈ ਰੋ ਰੋ ਕੇ ਆਉਂਦੀਆਂ ਨੇ ਮਾਮਾ ਸਨ ਯਮਨੀ ਦੁਰਾਂ ਦੀ ਲੋੜ ਨਹੀਂ ਅੱਛੇ ਅਸਲੀ ਦੁਰ ਮੰਗਵਾ ਦੇ ਸਾਥੇ ਤਰਾਸ ਜਾ ਕਰ ਅੱਜ ਈਦ ਦੇ ਦੇ ਕੋਈ ਵੀਰਾਂ ਦੀ ਖਬਰ ਮੰਗਾ ਦੇ ਜੀ ਚਾਚਾ ਜ਼ਿੰਦਗੀ ਉਹ ਵੀ ਵਕਤ ਥੋੜੇ ਅਗਲਾ ਹੋਏ ਸੁਣ ਬੀਬੀਆਂ ਦੀਆਂ ਮਾਮਾ ਮਿਹਰਬਾਨੀ ਕਰ ਨਬੀਆਂ ਦੇ ਇਲਮ ਦਵਾਰ ਸੇ ਨਿਖੜੀ ਹੋਈ ਜੋੜੀ ਮਿਲਾ
سید انگلان دن آج کر کے آدن بچنا انگلان دے درمیان ویکھو او ماتمی او سکیاں بینا نیچہ عید دیوار کیڑیاں لتائی وڈے دا سر جھکو سر جھکائی کلائے نکا نکے نکے آدھ ودی کلائے آدھر ماما ان لگ دے پردیس جساڈا پھرا کوئی گل پیا کریں دے ماما وہ نبیان دے علم دوار زیدی میں بھی کائنی پھرا دی آواز ہم سنا سید را دی رو کے آدھائے سنو میرا لال سکیاں بینا سنے آئے تے سید آدھا پیا اے جے اے آدھائی تے لہجا جو لار رہا ویخ نہیں سجڑا دا نہیں جی دے ماں نو مل سندے نہیں ماں ماں مدا دگوان دا چاچا پتر ہی کوئی دے مولا ہو دی حیاتی کری ہے لاہور دی ملکہ سین را دی ہو بھی کرو سوال وڈے جو آکھے چولا نا نکے بھیرا پردیس اچ کوئی گل کیتی ہے یا کوئی نا رو دے جمین گھر کے آ دے اے جھنکا دے دے میں چھوگاڑ دے کھل دی میں دا ہاوے دا آئی لادا میں نا اللہ دے نا آدھے ٹر دے امہ دسے دی رہی ہے لعنت اللہ